ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਡੀਅਨ ਕੌਂਸਲੇਟ ਦੇ ਬਾਹਰ ਸੈਂਕੜਿਆਂ ਦੀ ਗਿਣਤੀ ਵਿੱਚ ਜੁੜੇ ਵਿਖਾਵਾਕਾਰੀ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਕਾਰਾਂ ਦੇ ਵਿੱਚ ਸਵਾਰ ਪ੍ਰੋਟੈਸਟ ਜਿਹੜੇ ਸਾਰੇ ਈਸਟ ਕੋਸਟ ਚੋਂ ਆਏ ਨੇ, ਇਹ ਮੈਸੇਜ ਦੇ ਰਹੇ ਨੇ ਭਾਰਤ ਦੀ ਹਕੂਮਤ ਨੂੰ। ਬੇਸ਼ੱਕ ਅੱਜ ਪ੍ਰੋਮਪਟਿੰਗ ਪੁਆਇੰਟ ਜਾਂ ਪ੍ਰੈਸੀਪਟੇਟਿੰਗ ਪੁਆਇੰਟ ਫਾਰਮਰਸ ਦੀ ਆਰਗੇਨਾਈਜੇਸ਼ਨ ਵੱਲੋਂ ਵਿੱਢਿਆ ਗਿਆ ਸਟਰਗਲ ਸੰਘਰਸ਼ ਹੈ, ਪਰ ਇਸ ਗੱਲ ਦਾ ਧਿਆਨ ਰਹੇ ਕਿ ਪਿਛਲੇ 72 ਸਾਲਾਂ ਤੋਂ ਭਾਰਤ ਦੇ ਨਕਸ਼ੇ ਦੇ ਵਿੱਚ ਸਿੱਖਾਂ ਨੇ ਸਫ਼ਰ ਕੀਤਾ ਹੈ। ਇੱਕ ਤੋਂ ਬਾਅਦ ਇੱਕ ਐਜੂਟੇਸ਼ਨ ਦਿੱਲੀ ਦਰਬਾਰੀਆਂ ਨੂੰ ਲਲਕਾਰਦਿਆਂ ਹੋਈ ਹੈ, ਪਰ ਇਹ ਲੱਗਦਾ ਹੈ ਕਿ ਕਲਾਇਮੈਕਸ ਵੱਲ ਜਾ ਰਹੀ ਗੱਲ ਹੈ। ਅੱਜ ਸਮੁੱਚੀ ਸਿੱਖ ਕੌਮ 30 ਮਿਲੀਅਨ ਸਿੱਖ ਡਾਇਸਪੋਰਾ ਜਿੱਥੇ ਆਪਣੀ ਆਜ਼ਾਦੀ ਦੇ ਲਈ ਵਚਨਬੱਧ ਹੈ, ਉੱਥੇ ਪੰਜਾਬ ਅੰਦਰ ਜਿਵੇਂ ਯਕਜ਼ਦੀ ਦਾ ਇਜ਼ਹਾਰ ਹੈ। ਅਸੀਂ ਸਮਝਦੇ ਹਾਂ ਕਿ ਇਸ ਐਜੂਟੇਸ਼ਨ ਨੇ ਸਾਰੇ ਵਰਗਾਂ ਨੂੰ ਇੱਕ ਥਾਂ ਇਕੱਠਿਆਂ ਕੀਤਾ ਹੈ, ਦੁਨੀਆ ਭਰ ਦੇ ਵਿੱਚ ਆਵਾਜ਼ ਹੈ। ਜਸਟਿਨ ਟਰੂਡੋ ਨੇ ਜਿਵੇਂ ਆਵਾਜ਼ ਉਠਾਈ ਹੈ, ਕੱਲ ਹੀ ਬ੍ਰਿਟਿਸ਼ ਪਾਰਲੀਮੈਂਟ ਦੇ 43 ਮੈਂਬਰ ਪਾਰਲੀਮੈਂਟਾਂ ਨੇ ਆਪਣੇ ਵਿਦੇਸ਼ ਸਕੱਤਰ ਨੂੰ ਲਿਖਿਆ ਕਿ ਫਾਰਮਰਸ ਦੇ ਹੱਕ ਦੇ ਵਿੱਚ ਇੰਗਲੈਂਡ ਦੀ ਗਵਰਨਮੈਂਟ ਕਾਰਵਾਈ ਕਰੇ। ਅਮਰੀਕਾ ਦੇ ਵਿੱਚ ਕੰਗਰੈਸ਼ਨਲ ਕਾਕਸ ਸਿੱਖ ਕੰਗਰੈਸ਼ਨਲ ਕਾਕਸ ਵੱਲੋਂ ਆਵਾਜ਼ ਉਠਾਈ ਗਈ ਹੈ। ਸੋ ਬੇਸ਼ੱਕ ਅੱਜ ਇਸ਼ੂ ਫਾਰਮਰਸ ਦਾ, ਪਰ ਗੱਲ ਅਲਟੀਮੇਟ ਆਜ਼ਾਦੀ ਦੀ ਹੈ। ਅਸੀਂ ਆਪਣੇ ਉਹਨਾਂ ਲੱਖ ਕਿਸਾਨ ਭੈਣਾਂ ਭਰਾਵਾਂ ਦੇ ਨਾਲ ਖੜੇ ਹੈ ਜਿਹੜੇ ਇੰਨੀ ਠੰਡ ਦੇ ਵਿੱਚ ਦਿੱਲੀ ਨੂੰ ਚਾਰ ਚੁਫੇਰਿਓਂ ਘੇਰ ਕੇ ਬੈਠੇ ਨੇ। ਅੱਜ ਇੱਕ ਹੋਪ ਵੀ ਹੈ, ਚੈਲੰਜ ਹੈ, ਔਰ ਭਾਰਤ ਦੇ ਫਾਸ਼ੀਵਾਦੀ ਨਾਜ਼ੀਵਾਦੀ ਤੰਤਰ ਨੂੰ ਇਹਨਾਂ ਨੇ GST ਲਾਗੂ ਕੀਤਾ, ਕੋਈ ਨਹੀਂ ਬੋਲਿਆ। ਇਹਨਾਂ ਨੇ ਨੋਟਬੰਦੀ ਕੀਤੀ, ਲੋਕ ਸੁੱਤੇ ਨੇ, ਆਰਟੀਕਲ 370 ਹਟਾਇਆ, ਕਸ਼ਮੀਰ ਤੋਂ ਸਵਾ ਕਿਤੇ ਆਵਾਜ਼ ਨਹੀਂ ਉੱਠੀ। ਪਰ ਅੱਜ ਸਿੱਖਾਂ ਨੇ ਇਸ ਚੈਲੰਜ ਨੂੰ ਲਿਆ, ਪੰਜਾਬ ਦੀ ਬਹਾਦਰ ਕਿਸਾਨੀ ਨੇ ਲਿਆ, ਹਰਿਆਣੇ ਦੇ ਕਿਸਾਨ ਭਰਾ ਭੈਣਾਂ ਨਾਲ ਆ ਕੇ ਖਲੋਤੇ ਨੇ, ਔਰ ਅਲਟੀਮੇਟਲੀ ਇਸ ਗੱਲ ਦਾ ਧਿਆਨ ਰਹੇ ਸਿੱਖ ਲੀਡਰ ਹੈ ਉਸ ਕੰਟੀਨੈਂਟ ਦਾ, ਔਰ ਖਾਲਿਸਤਾਨ ਦੀ ਆਜ਼ਾਦੀ ਵੀ ਸਾਡੇ ਬਹੁਤ ਕਰੀਬ ਹੈ। ਅਸੀਂ ਸਾਰੇ ਦੁਨੀਆ ਭਰ ਚ ਬੈਠੇ ਸਿੱਖ ਸੰਗਤਾਂ ਨੂੰ ਔਰ ਇਸ ਟੀਚਿਆਂ ਨੂੰ ਨਾਲ ਜੁੜੇ ਭੈਣਾਂ ਭਰਾਵਾਂ ਨੂੰ ਜਿਹੜਾ ਉਹ ਇਹ ਮੈਸੇਜ ਦੇਣਾ ਚਾਹੁੰਦੇ ਹੈ ਕਿ ਇਸ ਲੜਾਈ ਦੇ ਵਿੱਚ ਰਲ ਕੇ ਅਸੀਂ ਇਸ ਨੂੰ ਲੜੀਏ, ਔਰ ਇਸ ਨੂੰ ਇਹਦੀ ਮੰਜ਼ਲੇ ਮਕਸੂਦ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਲਿਬਰੇਟ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।